प्रोग्राम सांझ विचार देख रहे सारे दर्शकों का बहुत बहुत स्वागत। मैं संदीप ते अज मेरे नाल लाइन ते मौजूद ने एक नौजवान लेखक मनी लिखारी, जो कि अपनी लिखणी नाल समाज नूं चंगे सुनेहे देण दा यतन करदे रहिंदे ने। मनी, सब तो पहला तुहाडा बहुत बहुत स्वागत करदे हां। धन्यवाद संदीप जी, समा देने लई पंजाबी स्टूडियो देख रहे जां जो भी सानूं सुन रहे ने उन्हां सारे दर्शकां दा मेरे वल्लों जाणी के मनी लिखारी वल्लों सति श्री अकाल जी। दोस्तों, किसानी संघर्ष बहुत वड्डे पद्धर तक फैल चुका। पंजाब तो इलावा भारत के वक् वक् सूबियां तो किसान इस संघर्ष में शामिल हो चुके हैं। किसानों तो इलावा हर वर्ग का व्यक्ति इस संघर्ष का समर्थन कर रहा। इस तो इलावा अंतरराष्ट्रीय पद्धर से वक् वक् देशों अमरीका, कनेडा, इंग्लैंड, न्यूजीलैंड, इटली और होर कई देशों में भी किसानी अंदोलन का समर्थन किया जा रहा। धरने प्रदर्शन लगातार जारी ने। केंद्र सरकार नाल लगातार किसान जथेबंदियों दी मुलाकात हुई जो कि बेनतीजा निकलियां। किसानां दे हौसले बरकरार ने। सरकार कदों तक किसानां दीआं मंगां पूरियां करेगी, ये आउण वाला समां दसेगा। मनी, तुसी दसो कि तुसी किसानी संघर्ष नूं किस नज़रिए नाल देखदे हो? देखो संदीप जी, पहला पहल जदों इह संघर्ष शुरू होया सी उदों इह मामूली जिहा लगदा सी, जिद्दां पिंडां पिंड जिहड़े अपने शहरां दे मेन चौंकां दे विच संघर्ष जिथों जिहड़ी जड़ लगी आ, ते हौली हौली देखते देखते यह संघर्ष जिहड़ा कि हुण अंतरराष्ट्रीय जिहड़ा स्तर आ उह पूरी दुनिया पहचान चुकी है संघर्ष नूं। ते बहुत सदियां बाद इहो जिहे जिहड़े संघर्ष हुंदे ने। मैं इस संघर्ष नूं संघर्ष ने मैं एक तरह की आजादी की एक लड़ाई की तौर से रखता हाँ, क्योंकि बड़ी मायूसी होंदी आ जो असी आजादी की लड़ाई नूं किताबां दे विच पढ़दे हाँ, देखते हाँ वे भगत सिंह होना जांच ने कि उन्हें किदां इह लड़ाई लड़ी होगी। उदास भी होंगे क्योंकि असि सखने रह गए उस आजादी की लड़ाई तो, पर जो अहो जे जो संघर्ष आ उन्होंने शामिल होंगे जो जो लोग उतो स्पीच करते उन्होंने सुनते हैं एक बलबला उठता है महसूस होंगे उस इनकलाबियों द्वारा लड़ी गई लड़ाई का एहसास होंगे। तो मैं तो इन एक आजादी की लड़ाई जरिया देखता है क्योंकि वह लड़ाई जी भारत आजाद की सी, पर यह लड़ाई है खुद इंसान की आजादी दिल तो ये होन की लड़ाई है, रोटी की लड़ाई है, तो एक वक्री किस्म की है जी। बिल्कुल तुसी सही कह रहे हो कि यह एक वक्री किस्म की लड़ाई आ। इस संघर्ष के विच किसानां तो इलावा हर एक वर्ग का व्यक्ति भी जुड़ रहा, समर्थन कर रहा इस संघर्ष का। जी सर, मैं सर संदीप इतने एक होर गल इतने मैं अपने शेयर करनी चाहांगा। जिहड़ी पहला लड़ाई सी एक डिक्टेटरशिप लड़ाई सी क्योंकि उत्थे जिहड़ा सत्ताधारी तानाशाह सी उह साडे उह आरपार दी लड़ाई सी। उत्थे लड़ाई जिहड़ी उह हिंसक लड़ाई सी क्योंकि उह किसे गैर मजहबी जां तुसीं कह सकदे आ कि कोई राजा जिहड़ा सिखर ते बैठा उहदे नाल लड़ाई सी। पर इत्थे जिहड़ी लड़ाई आ उह इक मैं कहिंदा हुंदा इहनूं डेमोक्रेटिक लोकतंत्री तानाशाही। तो उत्थे जिहड़ी लड़ाई आ उहदा माहौल बदल जांदा है क्योंकि उत्थे लड़ाई किसे गैर नाल नहीं, उत्थे अपने ही जिहड़े चुने गए साडे नुमाइंदे आ उहनां नाल लड़ना हुंदा। तो उत्थे इहो जिहे मौकियां ते बड़ी सूझ समझ के क्योंकि रणनीति दे तहत लड़ना पैंदा है, उत्थे रवैया जिहड़ा उह हिंसक नहीं, उत्थे अहिंसा दा राह अपनाउणा पैंदा है क्योंकि अपने लोकां तुसीं किसे गुआंढी जां किसे होर दे नाल तां बड़ी रोह दे नाल जां डंडे जां मारकुट नाल वी तुसीं लड़ सकदे हो, पर जो तुहानूं बड़ा औखा हुंदा है जो तुसीं खुद अपने बंदिआं नाल लड़दे हो। तो इह इक वक्खरी किस्म दा मैं इहनूं देखदा हां जी। मनी, तुसी एक वक्रे तरीके नाल इस संघर्ष नूं देखदे हो, काफ़ी वधिया लगा मैनूं सुन के। ते मनी, जिहड़ी इस संघर्ष दे नाल एकता पैदा हुई आ, इह एक बहुत वड्डी सफलता आ, एक जित आ, ते तुहाडे विचारां विच इस सफलता दा राज की आ? संदीप जी, संघर्ष जिहड़ा अपनी चरम सीमा ते उहदी सफलता दा राज जिहड़ा मैं सब तों वड्डा देखदा कि लोक जिहड़े उह धर्म तों उपर उठ चुके ने। हिंदू जिहड़े आ मुसलमाना नूं खिला रहे ने, मुसलमान खुद लंगर बना के हिंदुआं जां सिखां दे विच बन रहे ने, सो इस धर्म तों उपर उठ चुके ने। दूजा जिहड़ा सब तों वड्डा पक्ष है इस संघर्ष दे विच किसे भी पोलिटिकल जिहड़ी आ पार्टी दा कोई भी हिस्सेदारी नहीं आ, राजनीतिक तंत्र तों इह उपर है किसे, क्योंकि लड़ाई किसे पोलिटिकल पार्टी दी नहीं जां कांग्रेस जां अकाली जां कोई होर वी आपां लै सकदे आ। अगे की हुंदा सी जदों भी कोई इहो जिहा जन सैलाब हुंदा सी उह किसे खास पार्टी दा हुंदा सी, कदे कांग्रेसी ने अकालियां नूं जां अकाली कांग्रेसियां नूं जां कोई होर आपां कह सकदे आ पोलिटिकल पार्टियां वड्डे लैवल दीआं, पर इत्थे लोक जिहड़े आ उह किसे भी पार्टी दे नाल जुड़े हुए नहीं आ, उह सिर्फ इक्को उहनां दा जिहड़ा कि नारा है किसान
ਮਜ਼ਦੂਰ ਏਕਤਾ, ਮਤਲਬ ਕਿ ਕਿਸਾਨ ਵੀ ਤੇ ਉਹਦੇ ਨਾਲ ਕੰਮ ਕਰਨ ਵਾਲੇ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਵੀ ਪ੍ਰੋਪਰ ਰੱਖਿਆ ਗਿਆ, ਨਾ ਉਹ ਥੱਲੇ ਨੇ ਨਾ ਉੱਪਰ, ਉਹ ਪ੍ਰੋਪਰ ਚੱਲ ਰਹੇ ਨੇ। ਸੋ ਇਹ ਸੰਘਰਸ਼, ਇਹ ਸਫਲਤਾ ਦਾ ਸਭ ਤੋਂ ਵੱਡਾ ਰਾਜ ਹੀ ਇਹੀ ਆ ਕਿ ਲੋਕ ਧਰਮ ਤੋਂ ਉੱਪਰ ਨੇ ਤੇ ਇੱਕਜੁੱਟ ਨੇ। ਸੋ ਮੈਂ ਤਾਂ ਇਹੀ ਇਸ ਚੀਜ਼ ਨੂੰ ਉੱਪਰ ਰੱਖਦਾ। ਜੀ ਜੀ ਬਿਲਕੁਲ, ਤੁਸੀਂ ਸਹੀ ਕਿਹਾ, ਕਿਸਾਨ ਮਜ਼ਦੂਰ ਏਕਤਾ, ਇਹ ਏਕਤਾ ਹੀ ਆ ਜਿਸ ਦੇ ਨਾਲ ਇਹ ਸੰਘਰਸ਼ ਇੰਨੇ ਵੱਡੇ ਪੱਧਰ ਤੱਕ ਪਹੁੰਚ ਚੁੱਕਾ। ਇਸ ਦੀ ਸਫਲਤਾ ਦਾ ਰਾਜ ਵੀ ਏਕਤਾ ਹੀ ਆ। ਅਤੇ ਮਨੀ, ਜਿਹੜੇ ਲੋਕ ਇਸ ਅੰਦੋਲਨ ਦੇ ਵਿੱਚ ਮੌਜੂਦ ਨਹੀਂ ਨੇ ਉਹ ਬਾਹਰੋਂ ਵੀ ਸਮਰਥਨ ਕਰਦੇ ਨੇ, ਜਿਹੜੇ ਵਿਦੇਸ਼ੀ ਨੇ। ਅਤੇ ਮਨੀ, ਤੁਸੀਂ ਮੈਨੂੰ ਦੱਸੋ ਕਿ ਜਿਹੜੇ ਵਿਦੇਸ਼ੀ ਨੇ ਉਹ ਕਿਸਾਨੀ ਅੰਦੋਲਨ ਦਾ ਸਮਰਥਨ ਕਰ ਰਹੇ ਨੇ, ਉਹ ਕਿਸ ਤਰ੍ਹਾਂ ਕਿਸਾਨੀ ਅੰਦੋਲਨ ਦਾ ਸਮਰਥਨ ਕਰ ਰਹੇ ਨੇ ਦੂਰ ਰਹਿੰਦੇ ਹੋਏ ਵੀ? ਜੀ ਸੰਜੀਵ ਜੀ, ਵਿਦੇਸ਼ੀਆਂ ਦਾ ਤੇ ਬਹੁਤ ਵੱਡਾ ਹੱਥ ਇਸ ਸੰਘਰਸ਼ ਦੇ ਵਿੱਚ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਰਹਿ ਰਹੇ ਹਾਂ, ਅਸੀਂ ਇੱਥੇ ਲੜ ਰਹੇ ਹਾਂ, ਪਰ ਜਿਹੜੀ ਬਾਹਰ ਲੜਦੇ ਨੇ ਉਹ ਵੱਖਰੀ ਇੱਕ ਕਿਸਮ ਦੀ ਲੜਾਈ ਹੈ। ਬੇਸ਼ੱਕ ਉਹਨਾਂ ਦੀ ਜਿਹੜੀ ਸਰੀਰਕ ਜਿਹੜੀ ਆ ਉਹ ਆਪਣੀ ਸ਼ਮੂਲੀਅਤ ਨਹੀਂ ਇੱਥੇ ਕਰ ਰਿਹਾ, ਪਰ ਉਹਨਾਂ ਦੀ ਆਤਮਾ ਜਿਹੜੀ ਰੂਹ ਆ ਉਸ ਸੰਘਰਸ਼ ਦੇ ਵਿੱਚ ਕੁੱਟ ਕੁੱਟ ਕੇ ਜਿਹੜੀ ਉਹ ਭਰੀ ਹੋਈ ਆ। ਕੁਛ ਲੋਕਾਂ ਨੇ ਜਾਂ ਕਰੋਨਾ ਕਹਿ ਸਕਦੇ ਜਾਂ ਕੁਛ ਹੋਰ ਮਜਬੂਰੀਆਂ ਵੀ ਹੋ ਸਕਦੀਆਂ ਨੇ ਉਹਨਾਂ ਦੀਆਂ, ਉਹ ਨਹੀਂ ਆ ਰਹੇ, ਪਰ ਫਿਰ ਵੀ ਉਹ ਕਿਸੇ ਵੀ ਤਰ੍ਹਾਂ ਉਹ ਆਪਣਾ ਜਿਹੜਾ ਆ ਸ਼ਮੂਲੀਅਤ ਕਰ ਰਹੇ ਨੇ, ਜਾਂ ਕੋਈ ਉਹ ਆਪਣੇ ਸੋਸ਼ਲ ਸਾਈਟ ਦੇ ਉੱਪਰ ਪੋਸਟਾਂ ਪਾ ਰਹੇ ਨੇ, ਬਾਹਰ ਪ੍ਰੋਟੈਸਟ ਕਰ ਰਹੇ ਨੇ। ਸਰੀ ਦੇ ਵਿੱਚ ਉਹ ਕਹਿੰਦੇ ਕਿ 3-4 ਦਿਨ ਲਗਾਤਾਰ ਗੱਡੀਆਂ ਕਾਰਾਂ ਦਾ ਕਾਫਲਾ ਆਇਆ। ਮੈਂ ਦੇਖ ਰਿਹਾ ਸੀ ਤਾਂ ਵਾਰਸ ਭਰਾ ਵੀ ਉੱਥੇ, ਉਹਨਾਂ ਨੂੰ ਮੈਂ ਦੇਖਿਆ, ਉਹਨਾਂ ਨੇ ਦੱਸਿਆ ਕਿ 5 ਲੱਖ ਤੋਂ ਮਤਲਬ ਕਿ ਸ਼ਾਇਦ ਕੋਈ ਲੱਖਾਂ ਦੇ ਕਰੀਬ ਉੱਥੇ ਲੋਕ, 5 ਮਿਲੀਅਨ ਦੇ ਵਿੱਚ ਉੱਥੇ ਲੋਕ ਨੇ, ਤੇ 1000 ਉੱਥੇ ਜਿਹੜੀਆਂ ਕਾਰਾਂ ਨੇ ਜਿਹੜੀਆਂ ਨੇ, ਰੋਡ ਜਿਹੜਾ ਆ ਉਹਨਾਂ ਜਾਮ ਕੀਤਾ, ਭਾਰਤੀ ਹਾਈ ਕਮਿਸ਼ਨ ਦਾ ਜਿਹੜਾ ਉੱਥੇ ਦਫ਼ਤਰ ਆ ਰਾਜਦੂਤ ਅੰਬੈਸੀ ਦੇ। ਸੋ ਮੈਂ ਸੋਚਦਾ ਕਿ ਮੈਨੂੰ ਥੋੜਾ ਜਿਹਾ ਅਹਿਸਾਸ ਹੋਇਆ ਕਿ ਜਿਸ ਤਰ੍ਹਾਂ ਲੜਾਈ, ਆਜ਼ਾਦੀ ਦੀ ਲੜਾਈ ਦੇ ਵਿੱਚ ਗਦਰੀ ਨੇ ਜੋ ਕੰਮ ਕੀਤਾ ਸੀਗਾ, ਬਾਹਰ ਬਹਿੰਦੇ ਆ, ਬਾਹਰ ਰਹਿ ਕੇ ਆਪਣੇ ਦੇਸ਼ ਦੇ ਲਈ ਲੜਨਾ, ਸੁਣ ਸਾਹਿਬ ਭਗਨਾ ਹੋ ਗਿਆ, ਕਰਤਾਰ ਸਿੰਘ ਸਰਾਭਾ ਹੋ ਗਿਆ, ਆਪਣੇ ਸ਼ਹੀਦ ਊਧਮ ਸਿੰਘ ਉਹਨਾਂ ਬਾਹਰ ਜਾ ਕੇ ਮਾਰਿਆ, ਮਤਲਬ ਕਿ ਜਿੱਦਾਂ ਉਹਨਾਂ ਨੇ ਆਜ਼ਾਦੀ ਦੀ ਲੜਾਈ ਬਾਹਰੋਂ ਬੈਠ ਕੇ ਆਪਣੇ ਦੇਸ਼ ਦੇ ਲਈ ਲੜੀ। ਸੋ ਇਹ ਜਿਹੜੇ ਵਿਦੇਸ਼ੀ ਨੇ ਮੇਰੇ ਭਰਾ ਭੈਣ ਪੰਜਾਬੀ, ਉਹ ਬਾਹਰੋਂ ਉਹੀ ਕੰਮ ਕਰ ਰਹੇ ਨੇ ਜੋ ਗਦਰੀਆਂ ਨੇ ਕੀਤਾ ਸੀ। ਜੀ ਮਨੀ, ਬਹੁਤ ਵੱਡੀ ਗੱਲ ਕਹੀ ਤੁਸੀਂ, ਜਿਹੜੇ ਵਿਦੇਸ਼ੀ ਕਿਸਾਨੀ ਅੰਦੋਲਨ ਦਾ ਦੇਸ਼ ਤੋਂ ਬਾਹਰ ਰਹਿ ਕੇ ਸਮਰਥਨ ਕਰ ਰਹੇ ਨੇ ਉਹ ਵੀ ਉਸੇ ਤਰ੍ਹਾਂ ਕਰ ਰਹੇ ਨੇ ਜਿਸ ਤਰ੍ਹਾਂ ਗਦਰੀਆਂ ਨੇ ਕੀਤਾ ਸੀ ਦੇਸ਼ ਦੀ ਆਜ਼ਾਦੀ ਲਈ। ਅਤੇ ਮਨੀ, ਤੁਸੀਂ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇੱਧਰ ਨੇ ਪੰਜਾਬ 'ਚ, ਜੋ ਹੱਲੇ ਵੀ ਜੱਕੋ ਤੱਕੋ ਕਰ ਰਹੇ ਨੇ ਕਿ ਦਿੱਲੀ ਜਾਈਏ ਜਾਂ ਨਾ ਜਾਈਏ? ਜੀ ਸਰ, ਮੈਂ ਤੇ ਸੰਦੀਪ ਜੀ ਸਿਰਫ ਇੱਕ ਜੁਮਲਾ ਮੈਂ ਕਹੂੰਗਾ ਇੱਥੇ। ਇੱਕ ਕਿਨਾਰਾ ਸੀ, ਕਿਨਾਰੇ ਦੇ ਆ ਕੇ ਲਾਗੇ ਇੱਕ ਸਮੁੰਦਰ ਦਾ ਜਹਾਜ਼ ਆ ਕੇ ਰੁਕਿਆ, ਤੇ ਕਿਨਾਰੇ ਨੇ ਸਵਾਲ ਕੀਤਾ ਸਮੁੰਦਰ ਦੇ ਜਹਾਜ਼ ਨੂੰ, ਦੇ ਕਿਵੇਂ ਆ ਤੂੰ? ਤਾਂ ਜਹਾਜ਼ ਦਾ ਉੱਤਰ ਸੀ ਕਿ ਸੁਰੱਖਿਅਤ ਆ। ਤੇ ਕਿਨਾਰੇ ਨੇ ਫਿਰ ਸਵਾਲ ਕੀਤਾ ਜਹਾਜ਼ ਨੂੰ ਕਿ ਤੇਰਾ ਕੰਮ ਕੀ ਹੈ? ਤੇ ਉਹ ਬੜਾ ਹੈਰਾਨ ਜਹਾਜ਼ ਵੀ, ਮੇਰਾ ਕੰਮ ਕੀ ਹੈ? ਤੇ ਫਿਰ ਕਿਨਾਰੇ ਨੇ ਉਹਨੂੰ ਦੱਸਿਆ ਕਿ ਤੇਰਾ ਕੰਮ ਜਿਹੜਾ ਉਹ ਇੱਥੇ ਕਿਨਾਰੇ ਮਤਲਬ ਕਿ ਮੇਰੇ ਕੋਲ ਖੜ ਕੇ ਸੁਰੱਖਿਅਤ ਹੋਣਾ ਨਹੀਂ, ਤੇਰਾ ਕੰਮ ਜਿਹੜਾ ਹੈ ਉਹ ਸਮੁੰਦਰ ਦੀਆਂ ਲਹਿਰਾਂ ਦੇ ਨਾਲ ਟਕਰਾਉਣਾ ਹੈ, ਉਹਨਾਂ ਆਪਣੇ ਤੇਜ਼ ਹਵਾਵਾਂ ਦੇ ਨਾਲ ਟਕਰਾਉਣਾ ਹੈ। ਸੋ ਮੇਰੀ ਸਿਰਫ ਇਹੀ ਇੱਕ ਗੁਜ਼ਾਰਿਸ਼ ਹੈ ਕਿ ਜੇਕਰ ਕਿਸੇ ਕਿਨਾਰੇ ਲੱਗਣਾ ਹੈ ਤੇ ਆਪਣੇ ਜਹਾਜ਼ ਨੂੰ ਸਮੁੰਦਰ ਦੇ ਵਿੱਚ ਰੋੜਨਾ ਪੈਣਾ ਹੈ, ਮੋਦੀ ਵਰਗੇ ਤੂਫਾਨ ਦੇ ਨਾਲ ਪੈਣਾ ਪੈਣਾ ਹੈ, ਤੇ ਫਿਰ ਅਸੀਂ ਕਿਸੇ ਕਿਨਾਰੇ ਲੱਗਾਂਗੇ। ਸੋ ਮੇਰੀ ਅਪੀਲ ਹੈ ਕਿ ਜਿਹੜੇ ਹੱਲੇ ਵੀ ਜੱਕੋ ਤੱਕ ਕੁਝ ਨੇ ਉਹ ਦਿੱਲੀ ਪਹੁੰਚੋ, ਤੇ ਜਿੰਨੀ ਵੱਧ ਤੋਂ ਵੱਧ ਉੱਥੇ ਗਿਣਤੀ ਹੋਵੇਗੀ ਤੇ ਉਨੀ ਆਪਾਂ ਸਫਲਤਾ ਦੇ ਨੇੜੇ ਪਹੁੰਚਾਂਗੇ। ਬਿਲਕੁਲ ਮਨੀ, ਗੱਲ ਤੁਹਾਡੀ ਬਿਲਕੁਲ ਸਹੀ ਆ। ਤੁਹਾਡੇ ਅਨੁਮਾਨ ਕੀ ਨੇ, ਤੁਹਾਡੇ ਹਿਸਾਬ ਨਾਲ ਇਹ ਸੰਘਰਸ਼ ਜਿੱਤਿਆ ਜਾਵੇਗਾ, ਤੁਸੀਂ ਕੀ ਉਮੀਦ ਕਰਦੇ ਹੋ? ਬਿਲਕੁਲ, ਮੈਂ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸਾਂਗਾ ਕਿ ਜਿੱਤ ਜਿਹੜੀ ਉਹ ਬਹੁਤ ਯਕੀਨੀ ਹੈ, ਅਸੀਂ ਜਿੱਤ ਦੇ ਬਹੁਤ ਕਰੀਬ ਆ। ਬੇਸ਼ੱਕ ਅਸੀਂ ਸੋਚਦੇ ਹਾਂ ਕਿ ਸਰਕਾਰਾਂ ਨੂੰ ਕੋਈ ਫਰਕ ਨਹੀਂ, ਪਰ ਫਰਕ ਤੇ ਉਹਨਾਂ ਨੂੰ ਪਿਆ। ਪਹਿਲਾਂ 2 ਮਹੀਨੇ ਅਸੀਂ ਪੰਜਾਬ ਚ ਪ੍ਰੋਟੈਸਟ ਕੀਤਾ, ਕਿਸੇ ਨੇ ਸਾਡੀ ਆਵਾਜ਼ ਨਹੀਂ ਸੁਣੀ, ਪਰ ਹੁਣ ਜਦ ਅਸੀਂ ਦਿੱਲੀ ਗਏ ਹਾਂ ਤੇ ਹੁਣ ਖੁਦ ਸੁਨੇਹ ਭੇਜ ਰਹੇ ਨੇ ਕਿ ਸਾਡੇ ਨਾਲ ਕੇ ਗੱਲਬਾਤ ਕਰੋ। ਸੋ ਇਹ ਫਰਕ ਤੇ ਉਹਨਾਂ ਨੂੰ ਪਿਆ ਆ। ਇਹ ਕੁਝ ਮੈਂ ਇਹ ਮੌਜੂਦੇ ਹੁੰਦੇ ਆ, ਜਿਸ ਤਰ੍ਹਾਂ ਮੈਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਸੀ ਤੇ ਉਹਨਾਂ ਲਿਖਿਆ ਸੀ ਕਿ ਸਤਿਗੁਰੂ ਨਾਨਕ ਭਗਤਿਆ ਮਿੱਟੀ ਤੋਂ ਜਗ ਚਾਨਣ ਹੋਇਆ, ਜਦੋਂ ਉੱਥੇ ਦੀਵੇ ਬਾਲੇ ਗਏ ਸੀ ਤੇ ਉਹ ਪੂਰੀ ਜਿਹੜੀ ਕਹਾਵਤ ਉਹ ਸੱਚ ਹੋ ਰਹੀ ਸੀ। ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਦਾ ਸਮਾਂ ਹੈ। ਸੋ ਇਹ ਕੁਝ ਮੌਜੂਦੇ ਆ ਜਿਹੜੀ ਕਿ ਜਿੱਤ ਵੱਲ ਦੇ ਨਿਸ਼ਾਨ ਵੱਲ ਦਾ ਇਸ਼ਾਰਾ ਕਰ ਰਹੇ ਨੇ। ਸੋ ਮੇਰੇ ਇੱਕ ਧਾਰਮਿਕ ਜਾਂ ਨਜ਼ਰੀਏ ਤੋਂ ਦੇਖੀਏ ਤੇ ਇੱਕ ਸਾਡੀ ਜਿੱਤ ਜਿਹੜੀ ਉਹ ਯਕੀਨੀ ਹੈ। ਜਿੱਤ ਜਿਹੜੀ ਇੱਕ ਫਰਲਾਂਗ ਅੱਗੇ ਆ, ਬਸ ਥੋੜਾ ਜਿਹਾ ਹੋਰ ਜ਼ੋਰ ਲਾਉਣ ਦੀ ਲੋੜ ਹੈ, ਕਿਉਂਕਿ ਜਿਹੜਾ ਓਪੋਜੀਸ਼ਨ ਆ ਉਹਨੇ ਵੀ ਆਪਣੇ ਹੱਥ ਕੰਡੇ ਬਣਾਉਣੇ ਆ। ਸੋ ਸਾਡੇ ਉਹ ਪਰਖ ਰਹੇ ਨੇ ਸਾਡੇ ਸਬਰ ਨੂੰ। ਬਿਲਕੁਲ ਮਨੀ, ਠੀਕ ਕਹਿ ਰਹੇ ਹੋ ਤੁਸੀਂ।
ਅਤੇ ਮਨੀ ਤੁਹਾਡੇ ਨਾਲ ਗੱਲਬਾਤ ਕਰਕੇ ਅੱਜ ਬਹੁਤ ਵਧੀਆ ਲੱਗਾ। ਅੱਜ ਦੇ ਲਈ ਬਸ ਇੰਨਾ ਹੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ। ਸ਼ੁਕਰੀਆ ਸੰਦੀਪ ਜੀ, ਤੁਸੀਂ ਮੈਨੂੰ ਚੁਣਿਆ ਇਸ ਗੱਲਬਾਤ ਦੇ ਲਈ। ਬਹੁਤ ਬਹੁਤ ਧੰਨਵਾਦ ਪੂਰੀ ਪੰਜਾਬੀ ਸਟੂਡੀਓ ਟੀਮ ਦਾ ਅਤੇ ਸਪੈਸ਼ਲ ਸੰਦੀਪ ਜੀ। ਸ਼ੁਕਰੀਆ ਜੀ, ਮਿਹਰਬਾਨੀ। ਅਗਰ ਦਰਸ਼ਕਾਂ ਦੇ ਮਨ ਵਿੱਚ ਕੋਈ ਸਵਾਲ ਆਉਂਦਾ ਤਾਂ ਕਮੈਂਟ ਬਾਕਸ ਵਿੱਚ ਲਿਖ ਸਕਦੇ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਮਹੱਤਵਪੂਰਨ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰ ਸਕੀਏ। ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ ਪੰਜਾਬੀ ਸਟੂਡੀਓ।